ਗਰਸ਼ਾਨ ਉਹ ਨਜ਼ਾਰਾ ਹੈ ਗਰਸ਼ਾਨ ਨਜ਼ਾਰਾ ਇਹ ਤਾਂ ਬਹੁਤ ਹੁੰਦਾ ਨਾ ਟਰੈਕਟਰ ਚਲਾ ਕੇ ਬੜੀ ਫੀਲਿੰਗ ਜੀ ਵਿਖਾਈ ਕਿਵੇਂ ਜੇ ਚਲਾਏਂਗਾ ਇਹ ਅੱਛਾ ਪੂਰਾ ਨਜ਼ਾਰਾ ਹੈ ਗੇਅਰ ਗੂਰ ਜੇ ਵੇਖੀ ਹਨਾ ਜਿਵੇਂ ਵਾਹਣ ਵਾਹੁੰਦਾ ਹੁੰਦਾ ਸੀਗਾ ਪੂਰੀ ਫੁੱਲ ਫੀਲਿੰਗ ਨਾਲ ਹੈ ਪੂਰੀ ਫੁੱਲ ਫੀਲਿੰਗ ਨਾਲ ਹਾਂ ਸ਼ਰਾਰਤਾਂ ਹੀ ਬਸ ਐਂ ਕਰੀ ਜਾਣੀਆਂ ਇਹ ਹਨਾ ਪੰਗੇ ਜੇ ਪਾ ਲਈ ਜਾਣੇ ਹਨਾ ਐਂ ਟੈਕੇ ਜੇ ਬੈਠਾ ਨਹੀਂ ਜਾਂਦਾ ਕਿ ਉਮਰ ਹੀ ਇਹੋ ਜਿਹੀ ਹੁੰਦੀ ਗਰਸ਼ਾਨ ਉਮਰ ਹੀ ਇਹੋ ਜਿਹੀ ਹੁੰਦੀ ਹੈ